ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਵੀਰਪਾਲ ਸਿੰਘ ਹੈ ਜੀ ਸਰ ਕੀ ਮੈਟਰ ਹੈ ਜਿਹੜਾ ਅੱਜ ਤੁਸੀਂ ਇੱਥੇ ਖੰਨਾ ਇਗਨੂ ਯੂਨੀਵਰਸਿਟੀ ਆਏ ਹੋ ਸਰ ਇਹ 8393 ਪੋਸਟਾਂ ਪ੍ਰੀ ਪ੍ਰਾਇਮਰੀ ਅਧਿਆਪਕ ਦੀਆਂ ਸਰਕਾਰ ਨੇ ਕੱਢੀਆਂ ਨੇ ਅਸੀਂ ਪਹਿਲਾਂ ਹੀ ਸਕੂਲਾਂ ਦੇ ਵਿੱਚ ਕੰਟਰੈਕਟ ਬੇਸ ਤੇ ਕੰਮ ਕਰੀ ਜਾਂਦੇ ਆ ਜੀ ਤੇ ਇਗਨੂ ਵਿਖੇ ਇਕੱਠੇ ਹੋਣ ਦਾ ਸਾਡਾ ਕਾਰਨ ਇਹ ਆ ਵੀ ਸਾਡੇ 90% ਜਿਹੜੇ ਸਾਥੀਆਂ ਦਾ ਅਧਿਆਪਕਾਂ ਦਾ ਜਿਹੜਾ ਰਿਜ਼ਲਟ ਆ ਉਹ ਇਗਨੂ ਯੂਨੀਵਰਸਿਟੀ ਨੇ ਰੋਕਿਆ ਹੋਇਆ ਉਹ ਮਤਲਬ ਰਿਜ਼ਲਟ ਨਾ ਆਉਣ ਕਰਕੇ ਜਿਹੜੀਆਂ ਪੋਸਟਾਂ ਨੇ ਉਹਦੀ ਲਾਸਟ ਡੇਟ ਹਜੇ 20 ਦਸੰਬਰ ਹੈ ਅਤੇ ਰਿਜ਼ਲਟ ਹਜੇ ਤੱਕ ਸਾਡਾ ਕੋਈ ਆਇਆ ਨਹੀਂ ਹੈਗਾ ਜਦ ਤੱਕ ਮਤਲਬ ਰਿਜ਼ਲਟ ਜਾਰੀ ਨਹੀਂ ਹੁੰਦਾ ਹੈਗਾ ਅਸੀਂ ਘਰਾਓ ਕਰੀ ਰੱਖਾਂਗੇ ਯੂਨੀਵਰਸਿਟੀ ਦਾ ਅਤੇ ਪੂਰੇ ਪੰਜਾਬ ਦੇ ਵਿੱਚੋਂ ਮਤਲਬ ਸਾਡੇ ਜਿਹੜੇ ਹੈਗੇ ਨੇ ਸਾਥੀ ਪਹੁੰਚ ਰਹੇ ਨੇ ਘੱਟੋ ਘੱਟ 2500-3000 ਦੀ ਗਿਣਤੀ ਹੋਣ ਦੇ ਇੱਥੇ ਆਸਾਰ ਹੈਗੇ ਨੇ ਜੀ ਤੁਹਾਡੇ ਇਸ ਸੰਬੰਧ 'ਚ ਗੱਲ ਹੋਈ ਹੈ ਅੰਦਰ ਆਪਣੇ ਇਗਨੂ ਯੂਨੀਵਰਸਿਟੀ ਦੇ ਕਿਸੇ ਹੈੱਡ ਨਾਲ ਕਿਸੇ ਹਾਂਜੀ ਗੱਲ ਹੋਈ ਆ ਜੀ ਡਾਇਰੈਕਟਰ ਮੈਡਮ ਨੇ ਸੰਤੋਸ਼ ਕੁਮਾਰੀ ਜੀ ਉਹਨਾਂ ਨਾਲ ਗੱਲ ਹੋਈ ਸੀ ਜੀ ਸਾਡੀ ਅਤੇ ਉਹ ਕਹਿ ਰਹੇ ਨੇ ਵੀ ਅਸੀਂ ਰਿਜ਼ਲਟ ਐਤਵਾਰ ਤੱਕ ਤੁਹਾਡੇ ਡਿਕਲੇਅਰ ਕਰ ਦਿੰਦੇ ਹਾਂ ਜੀ ਅਤੇ ਫਿਲਹਾਲ ਸਾਨੂੰ ਤਾਂ ਇਹ ਲਾਰੇ ਹੀ ਲੱਗਦੇ ਨੇ ਜੀ ਜੇ ਸਾਡਾ ਰਿਜ਼ਲਟ ਨਹੀਂ ਆਉਂਦਾ ਅਸੀਂ ਤਾਂ ਪੋਸਟਾਂ ਤੋਂ ਫਿਰ ਵਾਂਝੇ ਰਹਿ ਜਾਵਾਂਗੇ ਸਾਨੂੰ 18-18 ਸਾਲ ਹੋ ਗਏ ਸਕੂਲਾਂ 'ਚ ਕੰਮ ਕਰਦਿਆਂ ਮਤਲਬ ਕੀ ਮੰਗ ਕੀ ਕਰਦੇ ਤੁਸੀਂ ਮੰਗ ਇਹੀ ਕਰਦੇ ਜੀ ਵੀ ਸਾਡੇ ਰਿਜ਼ਲਟ ਨੇ ਜਿਹੜੇ ਉਹ ਡਿਕਲੇਅਰ ਕੀਤੇ ਜਾਣ ਜੀ ਜਲਦੀ ਤੋਂ ਜਲਦੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਸੁਮਨ ਬਾਲਾ ਹੈ ਜੀ ਮੈਂ ਹੁਸ਼ਿਆਰਪੁਰ ਤੋਂ ਹਾਂ ਅਤੇ ਸਾਨੂੰ ਸਰ ਇੱਥੇ ਨਾ ਮਤਲਬ 2006 ਤੋਂ ਅਸੀਂ 2003 ਤੋਂ ਸਕੂਲਾਂ ਦੇ ਵਿੱਚ ਅਸੀਂ ਮਤਲਬ ਕੰਮ ਕਰਦੇ ਪਏ ਸਰਕਾਰ ਨੇ ਪਹਿਲਾਂ ਤਾਂ ਸਾਨੂੰ ETT ਕਰਾਈ ਕਿ ਅਸੀਂ ਤੁਹਾਨੂੰ ਇੱਥੇ ਮਤਲਬ ਕਿ ਪੱਕੇ ਕਰਾਂਗੇ ਸਿੱਖਿਆ ਵਿਭਾਗ ਦੇ ਵਿੱਚ ਅਤੇ ਬਾਅਦ ਵਿੱਚ ਹੁਣ ਸਰ ਸਾਨੂੰ NTT ਦਾ ਇਹਨਾਂ ਨੇ ਲਾਰਾ ਲਾ ਕੇ ਅਤੇ 8392 ਆ ਭਰਤੀ ਕੱਢ ਕੇ ਇਹਨਾਂ ਨੇ ਅਤੇ ਹੁਣ ਸਾਨੂੰ ਫਿਰ ਖੱਜਲ ਖਰਾਬ ਸਰ ਕਰਦੇ ਪਏ ਹੈਗੇ ਪੋਸਟਾਂ ਸਾਡਾ ਰਿਜ਼ਲਟ ਡਿਕਲੇਅਰ ਨਹੀਂ ਹੋਇਆ ਅਤੇ ਉੱਧਰ ਇਹ ਪੋਸਟਾਂ ਦੇ ਫਿਲ ਮਤਲਬ ਡੇਟ ਸਾਡੀ ਖਤਮ ਹੋ ਗਈ ਹੈਗੀ ਹੈ ਅਤੇ ਉਹਦੇ ਸੰਬੰਧ ਵਿੱਚ ਜਦੋਂ ਸਾਡਾ ਰਿਜ਼ਲਟ ਨਹੀਂ ਆਇਆ ਸੀ ਇਹਨਾਂ ਨੂੰ ਅਪਲਾਈ ਨਹੀਂ ਕਰ ਸਕਦੇ ਹੈਗੇ ਜੇ ਅਪਲਾਈ ਨਹੀਂ ਕਰਾਂਗੇ ਫਿਰ ਸਰ ਇਹਨਾਂ ਨੇ ਇਹਦੇ ਵਿੱਚ ਕਿਹਨਾਂ ਨੂੰ ਰੱਖਣਾ ਹੈਗਾ ਆ ਇੱਥੇ ਤਾਂ ਬਾਹਰਲੀਆਂ ਇਹ ਬਾਹਰਲੇ ਹੀ ਲੋਕ ਅਪਲਾਈ ਕਰ ਸਕਣਗੇ ਸਾਡੀ ਮੰਗ ਸਰਕਾਰ ਤੋਂ ਸਰ ਇਹ ਹੈ ਕਿ ਸਾਨੂੰ ਇਹਦੇ ਵਿੱਚ ਪਹਿਲ ਦੇ ਆਧਾਰ 'ਤੇ ਅਸੀਂ ਆਈਏ ਅਸੀਂ ਸਕੂਲਾਂ ਨੂੰ ਸਰ ਬਹੁਤ ਟਾਈਮ ਦਿੱਤਾ ਅੱਜ ਤੱਕ ਅਸੀਂ ਆਪਣੀ ਅੱਧੀ ਜ਼ਿੰਦਗੀ ਜਿਹੜੀ ਸਕੂਲਾਂ ਦੇ ਨਾਂ 'ਤੇ ਬਰਬਾਦ ਕਰ ਚੁੱਕੇ ਆ ਸਾਡਾ ਕੋਈ ਅੱਗੇ ਭਵਿੱਖ ਸਾਨੂੰ ਨਜ਼ਰ ਨਹੀਂ ਆਉਂਦਾ ਪਿਆ ਇਸ ਕਰਕੇ ਸਰ ਉਹਦੇ ਸੰਬੰਧ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਤਾਂ ਕਿ ਸਰਕਾਰ ਸਾਡੀ ਜਿਹੜੀ ਮੰਗ ਨੂੰ ਇਹਨੂੰ ਪ੍ਰਵਾਨ ਕਰੇ ਔਰ ਸਾਡਾ ਕੁਛ ਕਰੇ ਕਿ ਅਸੀਂ ਆਪਣਾ ਜਿਹੜਾ ਭਵਿੱਖ ਹੈ ਅੱਗੇ ਮਤਲਬ ਸਾਡਾ ਕੁਛ ਬਣ ਸਕੇ ਅਤੇ ਅੱਜ ਅਸੀਂ ਆਪਣਾ ਪ੍ਰੋਜੈਕਟ ਅਤੇ ਅਸਾਈਨਮੈਂਟਾਂ ਸਰ ਇੱਥੇ ਲੈ ਕੇ ਆਏ ਕਿ ਮਤਲਬ ਇਹਦਾ ਸਾਡਾ ਰਿਜ਼ਲਟ ਸਰ ਡਿਕਲੇਅਰ ਨਹੀਂ ਕਰਦੇ ਪਏ ਹੈਗੇ ਹੈ ਅਤੇ ਉਹ ਅਸੀਂ ਜਮ੍ਹਾਂ ਕਰਾਉਣ ਆਏ ਇਹਨਾਂ ਕੋਲ ਇਗਨੂ ਖੰਨਾ ਵਿਖੇ ਤਾਂ ਹੋਰ ਸਾਡੀ ਸਰ ਕੋਈ ਇਹਨਾਂ ਨਾਲ ਲੜਾਈ ਨਹੀਂ ਹੈਗੀ ਬਸ ਅਸੀਂ ਕਹਿੰਦੇ ਕਿ ਸਾਡਾ ਰੁਜ਼ਗਾਰ ਸਾਨੂੰ ਹੀ ਇੱਥੇ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ ਹੋਰ ਨਾਲੇ ਸਾਡਾ ਸਰ ਰਿਜ਼ਲਟ ਹੈ ਜਿਹੜਾ ਉਹਨੂੰ ਡਿਕਲੇਅਰ ਕੀਤਾ ਜਾਵੇ ਸਾਡੀ ਸਰਕਾਰ ਤੋਂ ਇਹ ਹੀ ਮੰਗ ਹੈ ਸਰ ਕੀ ਨਾਮ ਹੈ ਜੀ ਹਾਂਜੀ ਸਰ ਮੇਰਾ ਨਾਮ ਰੇਨੂ ਵਾਲਾ ਮੈਂ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਇਹ ਕਾਹਦੇ ਲਈ ਆਏ ਜੀ ਤੁਸੀਂ ਅੱਜ ਇਗਨੂ ਯੂਨੀਵਰਸਿਟੀ ਸਰ ਇੱਥੇ ਅਸੀਂ ਸਾਰੇ ਇਸ ਲਈ ਇਕੱਠੇ ਹੋਏ ਹਾਂ ਕਿਉਂਕਿ ਹਜੇ ਤੱਕ ਸਾਡੇ ਕਈ ਸਾਥੀਆਂ ਦਾ ਜਿਹੜਾ ਰਿਜ਼ਲਟ ਡਿਕਲੇਅਰ ਨਹੀਂ ਹੋਇਆ ਇੱਕ ਅਸਾਈਨਮੈਂਟ ਦਾ ਵੀ ਹਲੇ ਪ੍ਰੋਜੈਕਟ ਦਾ ਵੀ ਹੈ ਪ੍ਰੋਜੈਕਟ ਦਾ ਜਿਹੜਾ ਪਿੱਛੇ ਲੈਕਚਰ ਲੱਗਿਆ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਹੈ ਜਿਨ੍ਹਾਂ ਦਾ ਰਿਜ਼ਲਟ ਆਇਆ ਹੈ ਉਹ ਤਾਂ ਚਲੋ ਜਿਹੜੇ ਪਾਸ ਹੈ ਜਿਹੜੇ ਫੇਲ ਹੈ ਉਹ ਤਾਂ ਫੇਲ ਹੈਗੇ ਹੀ ਹੈ ਬਟ ਜਿਨ੍ਹਾਂ ਦਾ ਨਹੀਂ ਆਇਆ 80-90% ਰਿਜ਼ਲਟ ਉਹ ਵੀ ਫੇਲ ਨੇ ਇੱਦਾਂ ਤਾਂ ਸਰ ਹੋ ਨਹੀਂ ਸਕਦਾ ਕਿ ਬਿਨਾਂ ਪੇਪਰ ਚੈੱਕ ਕੀਤੇ ਤੁਸੀਂ ਫੇਲ ਕਿਸੇ ਨੂੰ ਵੀ ਕਰਾਰ ਕਰ ਦਿਓ ਜਿਹੜੇ ਸਾਥੀਆਂ ਨੇ ਇੰਨੀ ਮਿਹਨਤ ਕੀਤੀ ਹੈ ਹੋ ਸਕਦਾ ਜੇ ਕਿਸੇ ਨੇ ਨਹੀਂ ਇੰਨੀ ਵਧੀਆ ਅਸਾਈਨਮੈਂਟ ਜਾਂ ਪ੍ਰੋਜੈਕਟ ਨਹੀਂ ਤਿਆਰ ਕੀਤਾ ਉਹਨਾਂ ਦੇ ਨੰਬਰ ਘੱਟ ਲੱਗ ਸਕਦੇ ਹੈ ਬਟ ਫੇਲ ਤਾਂ ਨਹੀਂ ਕੀਤਾ ਜਾ ਸਕਦਾ ਬਿਨਾਂ ਚੈੱਕ ਕੀਤੇ ਸਾਡੀ ਮੰਗ ਇਹੀ ਹੈ ਕਿ ਸਾਰੇ ਸਾਥੀਆਂ ਦਾ ਜਿਹੜਾ ਰਿਜ਼ਲਟ ਜਲਦ ਤੋਂ ਜਲਦ ਡਿਕਲੇਅਰ ਹੋਵੇ ਤਾਂ ਜੋ ਅਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੀਏ ਇਹਨਾਂ ਪੋਸਟਾਂ ਦੇ ਅਪਲਾਈ ਕਰਨ ਦੀ ਡੇਟ ਸਰ 21 ਦਸੰਬਰ ਹੈ ਜੋ ਕਿ ਹੁਣ ਜਲਦੀ ਖਤਮ ਹੋਣ ਵਾਲੀ ਹੈ ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ ਉਦੋਂ ਤੱਕ ਅਸੀਂ ਅਪਲਾਈ ਨਹੀਂ ਕਰ ਸਕਦੇ ਸਰ ਬਸ ਇਹੀ ਗੱਲ ਲੈ ਕੇ ਅਸੀਂ ਇੱਥੇ ਖੜੇ ਹਾਂ ਸਾਰੇ ਇਕੱਠੇ ਹੋਏ ਥੈਂਕ ਯੂ ਮੈਮ ਕੀ ਮੈਟਰ ਹੈ ਜਿਹੜਾ ਅੱਜ ਇੰਨੇ ਤਦਾਦ ਜਿਹੜੇ ਸਟੂਡੈਂਟ ਇੱਥੇ ਇਕੱਠੇ ਹੋਏ ਨੇ ਕੀ ਮੈਟਰ ਕੀ ਹੈ ਇਹ ਜਿਹੜੇ ਇੱਕ ਸਟੂਡੈਂਟਸ ਆ ਵਲੰਟੀਅਰਸ ਐਜੂਕੇਸ਼ਨ ਵਲੰਟੀਅਰਸ ਆ ਜੋ ਪ੍ਰੀ ਪ੍ਰਾਇਮਰੀ ਸਕੂਲ ਜਾਂ ਪ੍ਰਾਇਮਰੀ ਵਿੰਗ ਦੇ ਵਿੱਚ ਇਹ ਪੜ੍ਹਾ ਰਹੇ ਆ ਪ੍ਰੀ ਪ੍ਰਾਇਮਰੀ ਸਟੂਡੈਂਟਸ ਨੂੰ ਉਹਨਾਂ ਨੂੰ ਪੰਜਾਬ ਗਵਰਨਮੈਂਟ ਵੱਲੋਂ ਕਿਹਾ ਗਿਆ ਆ ਕਿ ਤੁਸੀਂ ਇਗਨੂ ਤੋਂ ਇੱਕ ਪ੍ਰੋਗਰਾਮ ਕਰ ਲਓ DECE ਡਿਪਲੋਮਾ ਇਨ ਅਰਲੀ ਚਾਈਲਡ ਕੇਅਰ ਐਂਡ ਐਜੂਕੇਸ਼ਨ ਮੀਨਸ ਇਹ ਕਰ ਲਉਂਗੇ ਤਾਂ ਤੁਹਾਨੂੰ ਅਸੀਂ ਕੁਛ ਰੈਗੂਲਰ ਕਰ ਦੇਵਾਂਗੇ ਤਾਂ ਉਸ ਬੇਸ 'ਤੇ ਸਾਡੇ ਕੋਲ 13,000 ਤੋਂ ਵੀ ਜ਼ਿਆਦਾ ਸਟੂਡੈਂਟ 13,600 ਦੇ ਕਰੀਬ ਜੋ ਸਟੂਡੈਂਟਸ ਆ ਜੁਲਾਈ 2019 ਦੇ ਵਿੱਚ ਐਡਮਿਸ਼ਨ ਲਈ ਆ ਅਤੇ ਇਹ ਇੱਕ ਸਾਲ ਦਾ ਪ੍ਰੋਗਰਾਮ ਆ ਜਿਹਦੇ ਵਿੱਚ ਜਿਸ ਤਰ੍ਹਾਂ ਇਗਨੋ ਦੇ ਵਿੱਚ ਹਰ ਇੱਕ ਪ੍ਰੋਗਰਾਮ ਦੀ ਮਿਨੀਮਮ ਅਤੇ ਮੈਕਸੀਮਮ ਡਿਊਰੇਸ਼ਨ ਹੁੰਦੀ ਆ ਜਿਸ ਤਰ੍ਹਾਂ ਇਹਨਾਂ ਦਾ ਇੱਕ ਸਾਲ ਦਾ ਪ੍ਰੋਗਰਾਮ ਹੈ ਮੈਕਸੀਮਮ 4 ਸਾਲ ਤੱਕ ਇਹਨੂੰ ਕੰਪਲੀਟ ਕਰ ਸਕਦੇ ਆ ਅਤੇ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਕਰੋਨਾ ਦੀ ਵਜ੍ਹਾ ਦੇ ਨਾਲ ਯੂਨੀਵਰਸਿਟੀਜ਼ ਮੀਨਸ ਐਜੂਕੇਸ਼ਨ ਇੰਸਟੀਟਿਊਸ਼ਨਸ ਬੰਦ ਵੀ ਰਹੇ
पर बाद विच जो यूनिवर्सिटी ने डिसाइड किया कि एग्जाम करवाने जिस तरह जून के जो एग्जाम है सितंबर अक्टूबर के कंप्लीट हुए हैं तो इन्होंने जिस तरह तीन तरह के कॉम्पोनेंट कह लो एक असाइनमेंट्स होंगी है एक एग्जाम हो गया थर्ड हों प्रोजेक्ट तो इन्होंने मीनस सबमिट किया है प्रोजेक्ट रिपोर्ट और असाइनमेंट्स जो कि इन्होंने अपने लैवल से मीनस सैल्फ असैसमेंट टाइप हों ने लिखिया एग्जाम ये अपीयर होए जो कि रीसेंटली लाइक कह सकते हैं 17th अक्टूबर में एग्जाम खत्म होया हुण यूनिवर्सिटी या एवेल्यूएशन दे लई या कुछ कुछ टाइम लगता है क्योंकि इन्ना ज़्यादा स्टूडेंट्स नू एवेल्यूएट करना टाइम तो है क्योंकि इस प्रोग्राम इस बार ही आ कि पहली बार होया कि इन्ने ज़्यादा स्टूडेंट्स की एनरोलमेंट हुई है उहदे लई आ कि यूनिवर्सिटी नू बहुत सारे एवेल्यूएटर्स भी आइडेंटीफाई करने पे आ इस तरह यूनिवर्सिटी का जिस तरह की है नैशनल सिस्टम है हर एक चीज़ आ कि सेंट्रलाइज नहीं जिस तरह के कुछ चीज़ा या रीजनल सेंटर लैवल पर होंगे कुछ कह लो हेडक्वार्टर लैवल पर होंगे जिस तरह इन्होंने एग्जाम दे दते हैं उन्होंने एवेल्यूएशन है ऑल ओवर इंडिया होंगी है फिर वो रिजल्ट सारे कंपाइल होकर हेडक्वार्टर से वो की है वैबसाइट पर अपलोड उतों ही हो रहे हैं होंगे तो ये चाहते हैं कि सानू इमीजिएटली रिजल्ट साढ़े हाथ में आ जाए क्योंकि यह पोस्टा की डेट जो है कि 21st of December आ ते ओ सानू ये प्रेशराइज़ करन ली कह रहे हैं कि जो सानू टेलीफोनिकली जा दूसरे लोगों तो इनफॉरमेशन मिल रही है कि ओ कि इमीजिएटली रिजल्ट करो क्योंकि यूनिवर्सिटी नू भी एक टाइम की जरूरत होंगी है क्योंकि हर एक चीज़ है एवेल्यूएशन होंगी है कि ऑल ओवर इंडिया चे टीचर्स दे स्कैटर्ड फॉर्म चे टीचर्स आ एवेल्यूएटर्स आ उन्हां तो सारा रिजल्ट आके जो कंपाइल हुंदा आ तो उहदे लई ही इह यूनिवर्सिटी इन्हां नू इही अश्योरेंस दे रही है कि कुछ टाइम रुको ये सारा कुछ थानू रिजल्ट मिल जाएगा बस वो दे लिए है प्रेशराइज करने दे लिए है जो मेनू लगता है कि इकट्ठे हो रहे हैं थैंक यू सब्सक्राइब टू आवर YouTube चैनल न्यूज़ DNN बाय क्लिकिंग द बेल आइकॉन डोंट फॉरगेट टू लाइक कमेंट एंड शेयर